वाहिगुरु जी का खालसा, वाहिगुरु जी की फतेह। सिख टीचिंग चैनल के माध्यम राही जो असी आसा की वार की लड़ीवार वैबिनार सीरीज की विचार कर रहे हैं, उदे विच आपां अज दूजी पौड़ी का दूजा श्लोक है, जो वो असी उदियां पहलियां तीन लाइना पिछले वैबिनार दे विच जिहड़ियां ने वो विचार चुके हाँ। सो अज आपां चौथी जो पंक्ति है, वड्डी वड्याई जाने आ लाओ, इत्थों दी आपां अपनी विचार नूं अगे चलांदे हां। वड्डी वड्याई जाने आ लाओ, परमेश्वर दी वड्याई दी आपां गल करदे आ रहे हां। पहला आपां पिछले आसा की वार जदों तों शुरू कीती है सीरीज दे विच आपां परमेश्वर की वड्याई दी काफ़ी गल कीती है। सो आ लाओ की है, आवाज़ या बोल कह लो, जिन्हों आप कहने किसी का बोल है उन्होंने कह देंगे कि कोई आलाना या बोलना, या असी बोलते हैं कि जो भी असी बोल रहे हैं वो सब तो सारे बार जिन्हों भी असं इंटरैक्ट कर रहे हैं उन्होंने वो गल समझ आ जाती है। सौखी है गल बोल के कर देनी किसी की भाषा दे विच, जे मैं किसी की भी भाषा जानदा, जे मैं पंजाबी तो अलावा होर किसी भी भाषा में गल करदा, जिस भी बंदे नाल गल करदा मैं उसकी भाषा में बोलदा, तो मैनूं अपनी गल उन्हूं समझाणी आंदी है या वह बंदा मेरी गल समझ लैंदा। सो एक आवाज़ वो है जिहड़ी आवाज़ मेरे अंदरों प्रगट हो रही है, जिहड़ी हाले जबान नाल बोली नहीं गई लेकिन मेरे अंदरों आवाज़ उठनी शुरू हो गई, जिन्हों आपां कई बारी फुरना भी कह लैंदे आ, क्यों मेरे अंदर उठ रहा है लेकिन हाले वो लफ्ज़ां च नहीं आ रहा है ना। जिन्ना चिर तक वो लफ्ज़ां च नहीं आया उन्हूं संसार विच कोई नहीं जानदा, बट इत्थे सानूं पातशाह समझा रहे ने कि जो परमेश्वर है वो सब दे अंदर दी जान रहा है, उन्हूं मेरे अंदरली भाषा मेरे फुरनिया दी भाषा का भी पता है, क्योंकि मेरे अंदर वो बोलिया गया जब तो मेरी जबान ते आन तो पहला जो बोलिया गया, क्यों पता है? क्योंकि वो उत्थे ही बैठा है जिथे वो फुरना प्रगट हो रहा है, वो जोत उहदा हिस्सा परमेश्वर का बिल्कुल उत्थे है जिथे मेरे अंदर आवाज पैदा हो रही है, क्योंकि घट घट के अंतर की जाना। दसवें पातशाह भी एक गल समझा रहे ने कि सारिआं दे अंदर दी जाणदा है, कल्ले ह्यूमनस दी नहीं जाणदा, वो सारिआं स्पीशीज़ नूं जाणदा है, सारिआं स्पीशीज़ दी भाषा, उन्हां दी लोड़, उन्हां दीआं जरूरतां, कल्ली इंसानां दी गल नहीं कर रहे, सब दे अंदर दी जानण वाला जो है वो इस संसार विच होर कोई नहीं। इस करके परमेश्वर दी जिहड़ी वडियाई है वो बहुत वड्डी है, जिवें कि आपां इत्थे एक होर पंक्ति विच समझ पा रहे हां, बिन बोलिया सब किस जानदा, किसे आगे कीचै अरदास। उहनूं बोल के दसण दी लोड़ नहीं, क्योंकि जिथे मेरे अंदर आवाज़ मेरी की लोड़ है, मैनूं की चाहीदा है, भावें उह संसार विच है भावें उह संसार तों बाद है, मेरी सारी लोड़ां परमेश्वर जानदा है। सो जिवें कि आपां पहले भी गल कीती सी कि इन्हां नूं असीं नाल नाल इंग्लिश विच पढ़दे जावांगे, तां कि जिहड़ी जनरेशन इत्थे वैबिनार सीरीज़ नूं सुन रहीयां ने उन्हां वास्ते थोड़ा सौखा हो जाए। सो आई विल क्विकली गो थ्रू एंड रीड एवरी सिंगल स्लाइड इन इंग्लिश एज वैल। सो ग्रेट इज़ द परमेश्वर अंडरस्टैंड्स द अनस्पोकन लैंग्वेज, जिहनूं आपां अलाओ बोलिया है, ऑफ एवरी स्पीशीज एंड लाइफ। आवर अंडरस्टैंडिंग इज़ लिमिटेड to languages, words and sounds we are aware of. Understanding anyone who doesn't know our language becomes challenging for us. Even people who know same language have different context of same words. आपां देखते हैं अपनी common language विच कि slang different हो जाते हैं, ते वो भाषा नूं समझना औखा हो जाता है। So, jyot of Parmeshwar exists within all species and understand their unspoken languages. Parmeshwar is greatest of all, without any words, understands the needs
of all the species and is always providing the best guidance. Bin bolya sab kish janda, jaane alao. So vadi vadai bujhe sab pao. So pao kudi vadai ni vadi hai ke bhi us saryan di bhavna janda hai. सिर्फ भाषा ही नहीं जानता, वो भाषा के पिछे छुपी हुई भावना नू भी जानता है। जो भी मैं गल कीती है, मेरे गल करन दे पिछे भाव की है, परमेश्वर नू कह रहे ने कि परमेश्वर तो वो भी जानता है, तेनू सारी गल दा पता है। मेरी गल करन पिछे प्यार है कि मेरी गल करन दे पिछे स्वार्थ है, परमेश्वर जानता है इस गल नू। ਜਿਵੇਂ ਕਿ ਆਪਾਂ ਬਹੁਤ ਵਾਰੀ ਇਹ ਦੇਖਦੇ ਹਾਂ ਆਪਣੀ ਕੋਮਨ ਲੈਂਗੁਏਜ ਦੇ ਵਿੱਚ ਕਿ ਵੀ ਕਈ ਵਾਰ ਸਾਨੂੰ ਸਾਡੇ ਗੁਰਬਾਣੀ 'ਚ ਵੀ ਇੱਕ ਪੰਕਤੀ ਹੋਰ ਆਉਂਦੀ ਹੈ, ਕਰ ਉਪਦੇਸ਼ ਝਿੜਕੈ ਬਹੁ ਭਾਂਤੀ ਬੋੜ ਪਿਤਾ ਗੱਲ ਆਵੈ। ਇੱਦਾਂ ਹੀ ਸਾਡੇ ਮਾਤਾ ਪਿਤਾ ਦੇ ਵੀ ਐਗਜ਼ੈਂਪਲ ਨੇ, ਟੀਚਰਸ ਦੇ ਵੀ ਐਗਜ਼ੈਂਪਲ ਨੇ ਕਿ ਵੀ ਉਹ ਜਿਹੜਾ ਟੀਚਰ ਆ ਉਹ ਭਾਵੇਂ ਮੈਨੂੰ ਗੁੱਸਾ ਵੀ ਕਰ ਰਿਹਾ ਹੈ, ਮੇਰੇ ਮਾਤਾ ਪਿਤਾ ਭਾਵੇਂ ਮੈਨੂੰ ਕੌੜਾ ਵੀ ਬੋਲ ਰਹੇ ਨੇ, ਪਰ ਉਹਨਾਂ ਦੀ ਜਿਹੜੀ ਭਾਵਨਾ ਬਹੁਤ ਸਾਫ਼ ਹੈ, ਬਹੁਤ ਕਲੀਨ ਹੈ। ਉਹ ਮੇਰਾ ਭਲਾ ਚਾਹੁੰਦੇ ਨੇ, ਉਹ ਚਾਹੁੰਦੇ ਆ ਕਿ ਵੀ ਮੇਰਾ ਕੁਛ ਵਿਗੜ ਨਾ ਜਾਵੇ, ਮੇਰਾ ਨੁਕਸਾਨ ਨਾ ਹੋ ਜਾਵੇ, ਪਰ ਜੇ ਮੈਂ ਉਹ ਗੱਲ ਨੂੰ ਨਹੀਂ ਸਮਝਦਾ, ਨਹੀਂ ਸੁਣਦਾ, ਤਾਂ ਉਹਨਾਂ ਨੂੰ ਮੇਰੇ ਨਾਲ ਕੌੜਾ ਵੀ ਬੋਲਣਾ ਪੈਂਦਾ। ਪਰ ਉਹਨਾਂ ਦੀ ਭਾਵਨਾ ਭਾਓ ਜਾਂ ਇੰਟੈਂਟ ਬਹੁਤ ਸਾਫ਼ ਹੈ। ਪਰ ਕੁਛ ਇਸ ਤਰ੍ਹਾਂ ਦੇ ਵੀ ਸੰਸਾਰ ਵਿੱਚ ਵਿਚਰਦੇ ਹਾਂ ਅਸੀਂ, ਲੋਕਾਂ ਨਾਲ, ਸੰਸਾਰੀ ਦੁਨੀਆਂ ਦੇ ਲੋਕਾਂ ਨਾਲ ਫੇਸ ਟੂ ਫੇਸ ਹੁੰਦੇ ਹਾਂ, ਮਿਲਦੇ ਹਾਂ, ਜੀਵਨ ਵਿੱਚ ਇੱਕ ਦੂਜੇ ਨਾਲ ਉੱਠਦੇ ਬੈਠਦੇ ਹਾਂ। ਜਾਂ ਮੈਂ ਆਪਣੀ ਵੀ ਗੱਲ ਕਰ ਲਵਾਂ ਤਾਂ ਹੋ ਸਕਦਾ ਮੈਂ ਕਿਸੇ ਹੋਰ ਨਾਲ ਪਿਆਰ ਨਾਲ ਗੱਲ ਵੀ ਕਰ ਲਈ, ਉਹਦੇ ਪਿੱਛੇ ਸਵਾਰਥ ਛੁਪਿਆ ਹੋਇਆ। ਹੁਣ ਉਹ ਸਵਾਰਥ ਨੂੰ ਮੈਂ ਸੰਸਾਰੀ ਲੋਕਾਂ ਕੋਲੋਂ ਤਾਂ ਛੁਪਾ ਸਕਦਾ, ਪਰ ਮੈਂ ਉਹਨੂੰ ਪਰਮੇਸ਼ਵਰ ਕੋਲੋਂ ਨਹੀਂ ਛੁਪਾ ਸਕਦਾ। ਜਿਵੇਂ ਕਿ ਆਪਾਂ ਹੁਣੇ ਗੱਲ ਕੀਤੀ ਹੈ ਕਿ ਉਹ ਜਿੱਥੇ ਹੀ ਮੇਰੇ ਅੰਦਰ ਪੈਦਾ ਹੋ ਰਿਹਾ ਹੈ ਇਹ ਥੋਟ, ਉਹ ਪਰਮੇਸ਼ਵਰ ਉੱਥੇ ਨਿਵਾਸ ਕਰ ਰਿਹਾ ਹੈ। ਹੈ ਨਾ, ਗੁਰਬਾਣੀ 'ਚ ਇੱਕ ਪੰਕਤੀ ਆਉਂਦੀ ਹੈ, ਸੀਸ ਨਵਾਈ ਹੈ ਕਿਆ ਥੀ ਹੈ ਜਦ ਹਿਰਦੈ ਸੁਧੈ ਜਾਏ। ਸਾਨੂੰ ਪੰਕਤੀ ਸਿਰਫ ਸੁਨੇਹਾ ਹੀ ਦੇ ਰਹੀ ਹੈ ਕਿ ਸਾਡੀ ਜਿਹੜੀ ਭਾਵਨਾ ਹੈ, ਸਾਡੀ ਜਿਹੜੀ ਇੰਟੈਂਟ ਹੈ, ਉਹ ਬਹੁਤ ਸਾਫ਼ ਹੋਣੀ ਚਾਹੀਦੀ ਹੈ। ਵੀ ਪਰਮੇਸ਼ਵਰ ਸਾਰਿਆਂ ਦੀ ਭਾਵਨਾ ਜਾਣਦਾ, ਜੇ ਮੈਂ ਉਹਦੀ ਕਿਰਪਾ ਦਾ ਪਾਤਰ ਬਣਨਾ ਤਾਂ ਮੈਨੂੰ ਆਪਣੀ ਇੰਟੈਂਟ ਨੂੰ ਸਾਫ਼ ਕਰਨਾ ਪਏਗਾ। ਸੋ ਗ੍ਰੇਟ ਇਜ਼ ਦਾ ਪਰਮੇਸ਼ਵਰ ਅੰਡਰਸਟੈਂਡਸ ਦਾ ਡੀਪੈਸਟ ਆਫ ਇੰਟੈਂਟ ਆਫ ਐਵਰੀ ਲਿਵਿੰਗ ਬੀਇੰਗ। I may think I am very smart and I can hide my intent from others, but I keep forgetting that Parmeshwar understands the real intent behind my actions and words. Jyot of Parmeshwar is within all of us and knows the intent that our mind has at any time. Parmeshwar is greatest of great, knows the deepest of our intents and why we are doing certain actions and behaviors. Parmeshwar keeps guiding us to be pure in our intent, and Gurbani is the way to learn on how we can follow the voice of Jyot. Kat kat ke antar ki janat. Sab de andar di bhavna nu Parmeshwar jaan reha hai. So vaddi vadiyai ਜਾਂ ਪੁੱਛ ਨਾ ਦਾਤ। ਦਾਤ ਜੋ ਹੈ ਉਹ ਬੜੇ ਕਿਸਮਾਂ ਨਾਲ ਸਮਝੀ ਜਾ ਸਕਦੀ ਹੈ, ਪਰ ਜੋ ਆਪਾਂ ਗੁਰਬਾਣੀ ਦਾ ਹਵਾਲਾ ਲੈ ਰਹੇ ਹਾਂ, ਗੁਰਬਾਣੀ ਦੀ ਗੱਲ ਕਰ ਰਹੇ ਹਾਂ, ਗੁਰਬਾਣੀ ਦੀ ਵਿਚਾਰ ਕਰ ਰਹੇ ਹਾਂ, ਤਾਂ ਪਰਮੇਸ਼ਵਰ ਦੀ ਸਭ ਤੋਂ ਵੱਡੀ ਦਾਤ ਵੀ ਸਿਰਫ ਗਿਆਨ ਦੀ ਦਾਤ ਹੈ, ਵਿਜ਼ਡਮ ਦੀ ਦਾਤ ਹੈ। ਜੇ ਮਾਇਆ ਦੇ ਪਦਾਰਥਾਂ ਦੀ ਗੱਲ ਕਰਨਾ ਸ਼ੁਰੂ ਕਰ ਦਾਂਗੇ ਤਾਂ ਉਹ ਬਹੁਤ ਵੱਡੀ ਗੱਲ ਹੈ ਕਿ ਮਾਇਆ ਦੇ ਵਿੱਚ ਪਦਾਰਥਾਂ ਦੀ ਦਾਤ ਜਿਹੜੀ ਹੈ, ਭਾਵੇਂ ਉਹ ਮੰਨ ਵੀ ਲਈਏ ਕਿ ਉਹ ਪਰਮੇਸ਼ਵਰ ਦੀਆਂ ਦਿੱਤੀਆਂ ਦਾਤਾਂ ਨੇ, ਪਰ ਉਹ ਪਰਮੇਸ਼ਵਰ ਜਿਹੜਾ ਹੈ ਉਹ ਮੈਨੂੰ ਪੁੱਛ ਕੇ ਦਾਤ ਨਹੀਂ ਦੇ ਰਿਹਾ ਕਿ ਵੀ ਭਾਈ ਤੈਨੂੰ ਕੀ ਚਾਹੀਦਾ। ਜੇ ਮੈਨੂੰ ਪੁੱਛ ਵੀ ਲਵੇ ਤਾਂ ਮੇਰੇ ਵਰਗਾ ਬੰਦਾ ਲਾਲਚੀ ਹੈ ਜਿਹੜਾ, ਉਹ ਸਾਰਾ ਕੁਛ ਹੀ ਮੰਗਣਾ ਸ਼ੁਰੂ ਕਰ ਦੇਗਾ ਕਿ ਮੈਨੂੰ ਤਾਂ ਸਾਰਾ ਸੰਸਾਰ ਦਾ ਸੁੱਖ ਸਾਰਾ ਮੈਨੂੰ ਹੀ ਦੇ ਦਿਉ, ਮੇਰੀਆਂ ਤਾਂ ਭੁੱਖਾਂ ਜਿਹੜੀਆਂ ਨੇ ਉਹ ਪੂਰੀਆਂ ਨਹੀਂ ਹੋ ਰਹੀਆਂ। ਸੋ ਮੈਂ ਸਿਰਫ ਆਪਣੇ ਭਲੇ ਦੀ ਗੱਲ ਕਰ ਸਕਦਾ, ਜੇ ਮੈਨੂੰ ਉਹ ਪੁੱਛ ਵੀ ਲਵੇ ਤਾਂ ਮੈਂ ਫਿਰ ਜੋ ਸਾਡਾ ਫਲਸਫਾ ਸਰਬੱਤ ਦੇ ਭਲੇ ਦਾ ਉਹ ਕਦੇ ਪੂਰਾ ਹੀ ਨਾ ਹੋਣ ਦਿਆਂ,
ਕਿਉਂਕਿ ਮੈਂ ਸਰਬੱਤ ਦੇ ਭਲੇ ਵੱਲ ਸੋਚ ਹੀ ਨਹੀਂ ਸਕਦਾ, ਮੈਂ ਸਿਰਫ ਆਪਣੇ ਆਪਣੇ ਵੱਲ ਹੀ ਸੀਮਤ ਰਹਿ ਜਾਵਾਂਗਾ ਜੇ ਕਿਤੇ ਇਹ ਗੱਲ ਪੂਰੀ ਹੋਣ ਲੱਗ ਜਾਏ ਕਿ ਉਹ ਪੁੱਛ ਕੇ ਪਰਮੇਸ਼ਵਰ ਦਾਤ ਦੇ ਰਿਹਾ ਹੈ। ਪਰ ਪਰਮੇਸ਼ਵਰ ਜਿਹੜਾ ਹੈ ਉਹ ਹਮੇਸ਼ਾ ਸਾਨੂੰ ਜਿਹੜੀ ਦਾਤ ਦੇ ਰਿਹਾ ਉਹ ਸਾਨੂੰ ਗਿਆਨ ਦੀ ਦਾਤ ਦੇ ਰਿਹਾ, ਵਿਜ਼ਡਮ ਦੀ ਦਾਤ ਦੇ ਰਿਹਾ, ਤਾਂ ਕਿ ਅਸੀਂ ਜਿਹੜਾ ਇੱਥੇ ਸੰਸਾਰ ਵਿੱਚ ਕਾਰਜ ਕਰਨ ਆਏ ਹਾਂ ਉਹ ਅਸੀਂ ਪੂਰਾ ਕਰ ਸਕੀਏ, ਅਸੀਂ ਉਹ ਪੂਰਾ ਕਰਕੇ ਆਪਣੇ ਜੀਵਨ ਦਾ ਮਨੋਰਥ ਪੂਰਾ ਕਰ ਸਕੀਏ। ਸੋ ਮੈਨੂੰ ਪਰਮੇਸ਼ਵਰ ਦੇ ਹੁਕਮ ਜਾਂ ਉਹਦੇ ਫੈਸਲੇ ਦੀ ਸਮਝ ਇਸੇ ਕਰਕੇ ਨਹੀਂ ਆ ਰਹੀ ਹੈ ਕਿਉਂਕਿ ਮੈਂ ਉਸ ਸਵਾਰਥ ਵਿੱਚ ਟਿਕਿਆ ਹੋਇਆ, ਮੈਂ ਉਹਦੀਆਂ ਦਾਤਾਂ ਬਾਰੇ ਵੀ ਨਹੀਂ ਸਮਝ ਸਕਦਾ। ਸੋ ਪਰਮੇਸ਼ਵਰ ਇਜ਼ ਅਬਵ ਆਲ ਐਂਡ ਡਜ਼ਨਟ ਨੀਡ ਐਨੀ ਅਪਰੂਵਲ ਟੂ ਕੀਪ ਗਿਵਿੰਗ ਦ ਵਿਜ਼ਡਮ to living beings. This wisdom is then applied by living beings to progress the journey of their life. So Parmeshwar knows the time and order of when I should get things in material. Jehdi cheez mainu material de vich jis samay te chahidi hai usse samay te hi mainu milni hai, unne mainu puch ke nahi deni. So jeeva teri daat ਕਿਰਪਾ ਕਰੋ ਮੂੰਹ। ਸੋ ਮੈਨੂੰ ਤਾਂ ਸਿਰਫ ਇਹੀ ਹੈ ਕਿ ਮੈਨੂੰ ਜੀਵਨ ਦੀ ਜਾਂਚ ਲੈਣੀ ਹੈ, ਮੈਂ ਕਿੱਦਾਂ ਜੀਵਾਂ, ਕਿੱਦਾਂ ਮੈਂ ਇਸ ਸੁਪਨੇ ਵਾਲੇ ਸੰਸਾਰ 'ਚ ਬਾਹਰ ਨਿਕਲ ਕੇ ਜੀਵਾਂ। ਮੈਂ ਜੇ ਉਹਦੇ ਵੱਲ ਧਿਆਨ ਕਰਾਂਗਾ ਤਾਂ ਮੈਨੂੰ ਇਹ ਗੱਲ ਬਹੁਤ ਅੱਛੀ ਤਰ੍ਹਾਂ ਸਮਝ ਆਉਣ ਲੱਗ ਜਾਏਗੀ ਕਿ ਪਰਮੇਸ਼ਵਰ ਜਿਹੜਾ ਹੈ ਉਹ ਹਮੇਸ਼ਾ ਹੀ ਉਹ ਦਾਤ ਗਿਆਨ ਦੀ ਉਹ ਵੰਡ ਰਿਹਾ ਹੈ, ਪਰ ਮੈਨੂੰ ਉਹ ਲੈਣੀ ਨਹੀਂ ਆ ਰਹੀ। ਸੋ ਵੱਡੀ ਵਡਿਆਈ ਜਾਂ ਆਪੇ ਆਪ, ਆਪੇ ਆਪ ਕੀ ਚੀਜ਼ ਹੈਗੀ ਹੈ ਕਿ ਵੀ ਉਹ ਆਪਣੇ ਆਪ 'ਚ ਸੰਪੂਰਨ ਹੈ, ਉਹ ਕੰਪਲੀਟ ਹੈ। ਜਿਵੇਂ ਕਿ ਅਸੀਂ ਜਦੋਂ ਪਰਮੇਸ਼ਵਰ ਤੋਂ ਅਲੱਗ ਹੋਏ ਹਾਂ, ਜਿਹੜੀ ਜੋਤ ਹੈ ਉਹ ਅਲੱਗ ਹੋ ਰਹੀ ਹੈ, ਤਾਂ ਉਹਦਾ ਕੁਛ ਹਿੱਸਾ ਸੈਪਰੇਟ ਹੋ ਗਿਆ, ਪਰ ਦੈਟ ਡਜ਼ਨਟ ਮੀਨ ਕਿ ਵੀ ਪਰਮੇਸ਼ਵਰ 'ਚ ਕੋਈ ਘਾਟ ਵਾਧ ਹੋ ਰਹੀ ਹੈ। ਉਹ ਐਜ਼ ਇਜ਼ ਆਪਣੇ ਆਪ ਤੋਂ ਹੈ, ਹਰੇਕ ਪੱਖੋਂ ਹਰੇਕ ਚੀਜ਼ ਵਿੱਚ ਸੰਪੂਰਨ ਹੈ। ਮਾਇਆ 'ਚ ਕੋਈ ਐਸੀ ਚੀਜ਼ ਬਣੀ ਨਹੀਂ ਜਿਹਦੇ ਨਾਲ ਆਪਾਂ ਉਹਦਾ ਕੰਪੈਰੀਜ਼ਨ ਕਰ ਸਕੀਏ, ਹੈ ਨਾ। ਅਸੀਂ ਅਧੂਰੇ ਹਾਂ, ਪਰ ਪਰਮੇਸ਼ਰ ਜੋ ਹੈ ਉਹ ਸਰਬ ਕਲਾ ਸਮਰੱਥ ਹੈ, ਉਹ ਸੰਪੂਰਨ ਹੈ। ਉਹ ਸਾਨੂੰ ਕਿਉਂ ਆਪੇ ਆਪ ਦੇ ਸਾਡੇ ਵਾਸਤੇ ਕੀ ਸੁਨੇਹਾ ਕਿ ਜੇ ਅਸੀਂ ਵੀ ਉਸ ਸੰਪੂਰਨ ਸਟੇਟ ਵਿੱਚ ਜਾਣਾ ਹੈ ਤਾਂ ਸਾਨੂੰ ਵੀ ਗੁਰਮਤ ਦੀ ਸ਼ਰਨ ਵਿੱਚ ਆਉਣਾ ਪਏਗਾ, ਗੁਰਬਾਣੀ ਤੋਂ ਗਾਈਡੈਂਸ ਲੈ ਕੇ। ਉਹਦੀ ਵਡਿਆਈ ਤਾਂ ਹੀ ਵੱਡੀ ਦੀ ਸਮਝ ਆਏਗੀ ਜੇ ਅਸੀਂ ਵੀ ਉਹ ਸੰਪੂਰਨ ਹੋਣ ਵੱਲ ਉਪਰਾਲਾ ਕਰਾਂਗੇ। ਸੋ ਪਰਮੇਸ਼ਰ ਇਜ਼ ਗ੍ਰੇਟੈਸਟ ਆਫ ਗ੍ਰੇਟ, ਕਾਂਟ ਬੀ ਕੰਪੇਅਰਡ ਵਿਦ ਐਨੀਥਿੰਗ ਔਰ ਐਨੀਵਨ ਇਨ ਮਾਇਆ। ਸੋ ਪਰਮੇਸ਼ਰ ਇਜ਼ ਆਲ ਇਨ ਆਲ, ਡਸਨਟ ਨੀਡ ਸਪੋਰਟ ਔਰ ਹੈਲਪ ਆਫ ਐਨੀਵਨ ਟੂ ਮੇਕ ਥਿੰਗਸ ਹੈਪਨ ਔਰ ਮੂਵ। ਸੋ ਆਪਣੇ ਆਪ ਤੋਂ ਹੈ, ਸਮਰੱਥ ਹੈ, ਸੰਪੂਰਨ ਹੈ। ਸੋ ਅਸੀਂ ਵੀ ਉਸ ਸੰਪੂਰਨਤਾ ਵੱਲ ਚੱਲਣਾ ਹੈ। ਸੋ ਨਾਨਕ ਕਾਰਨ ਕਥਨੀ ਜਾਏ। ਹੁਣ ਇੱਥੇ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ ਕਿ ਵੀ ਉਹਦੀ ਰਜ਼ਾ, ਉਹਦਾ ਭਾਣਾ, ਹੈ ਨਾ, ਉਹਨੂੰ ਕਥਨ ਨਹੀਂ ਕੀਤਾ ਜਾ ਸਕਦਾ, ਉਹ ਬੜਾ ਮੁਸ਼ਕਲ ਹੈ, ਉਹ ਬੇਅੰਤ ਹੈ। ਬੇਅੰਤਾ ਬੇਅੰਤ ਗੁਣ ਤੇਰੇ, ਪਰਮੇਸ਼ਵਰ ਦੇ ਐਡੀ ਵੱਡੀ ਸਾਡੇ ਕੋਲ ਸ਼ਕਤੀ ਨਹੀਂ ਜਿਸ ਨਾਲ ਅਸੀਂ ਪਰਮੇਸ਼ਵਰ ਬਾਰੇ ਕੋਈ ਗੱਲ ਕਰ ਸਕੀਏ। ਕਿਉਂਕਿ ਜੇ ਅਸੀਂ ਪਰਮੇਸ਼ਵਰ ਬਾਰੇ ਗੱਲ ਕਰਨ ਲੱਗ ਗਏ ਤਾਂ ਅਸੀਂ ਉਸ ਤੋਂ ਵੱਡੇ ਹੋ ਜਾਵਾਂਗੇ। ਅਸੀਂ ਉਸ ਤੋਂ ਵੱਡੇ ਨਹੀਂ ਹਾਂ, ਅਸੀਂ ਬਹੁਤ ਛੋਟੇ ਹਾਂ, ਅਸੀਂ ਬਹੁਤ ਹੀ ਨਾਦਾਨ ਹਾਂ, ਅਸੀਂ ਉਹਦੇ ਬਾਰੇ ਗੱਲ ਨਹੀਂ ਕਰ ਸਕਦੇ, ਹੈ ਨਾ। ਉਹਦੇ ਬਹੁਤ ਬੇਅੰਤ ਗੁਣ ਨੇ ਜਿਨ੍ਹਾਂ ਦੇ ਬਾਰੇ ਦੱਸਿਆ ਨਹੀਂ ਜਾ ਸਕਦਾ, ਕਿਉਂਕਿ ਇਹ ਗੱਲ ਐਸੀ ਹੈ ਇਹਨੂੰ ਐਕਸਪੀਰੀਅੰਸ ਕਰਨਾ ਪਏਗਾ। ਇਹ ਦੱਸ ਦੱਸ ਕੇ ਵੀ ਕਿਸੇ ਨੂੰ ਸਮਝਾਈ, ਜੇ ਮੈਂ ਗੱਲ ਕਰਨ ਵੀ ਲੱਗ ਗਿਆ ਜਾਂ ਮੈਨੂੰ ਕਿਸੇ ਨੇ ਸਮਝਾ ਵੀ ਦਿੱਤੀ ਤਾਂ ਵੀ ਮੈਨੂੰ ਸਮਝ ਨਹੀਂ ਆ ਸਕਦੀ, ਕਿਉਂਕਿ ਮਨੁੱਖੀ ਮੇਰਾ ਦਿਮਾਗ ਜੋ ਮਾਇਆ ਵਿੱਚ ਫਸਿਆ ਹੋਇਆ ਇਹਦੀ ਪਕੜ ਤੋਂ ਬਾਹਰ ਹੋ ਜਾਏਗੀ ਗੱਲ, ਇਹ ਦੱਸੀ ਜਾ ਨਹੀਂ ਸਕਦੀ ਹੈ। ਜਿੰਨਾ ਜ਼ਿਆਦਾ ਮੈਂ ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗਾ, ਆਪ ਉਪਰਾਲਾ ਕਰਾਂਗਾ, ਆਪ ਗੁਰਬਾਣੀ ਦੀ ਗਾਈਡੈਂਸ ਵਿੱਚ ਆਵਾਂਗਾ, ਆਪ ਉਹਦੀ ਗੁਰਬਾਣੀ ਦੀ ਸ਼ਰਨ ਤੋਂ ਸਿੱਖਿਆ ਲੈ ਕੇ ਪਰਮੇਸ਼ਵਰ ਦੇ ਨਾਲ ਜੁੜਨ ਵਾਸਤੇ ਜਿਹੜੇ ਮੇਰੇ ਗੁਣ ਗਵਾਏ ਗਏ ਨੇ ਉਹਨਾਂ ਨੂੰ ਵਾਪਸ ਧਾਰਨ ਦੀ ਕੋਸ਼ਿਸ਼ ਕਰਾਂਗਾ, ਤਾਂ ਮੈਂ ਇਹਨੂੰ ਐਕਸਪੀਰੀਅੰਸ ਕਰ ਸਕਦਾ,
पर इन लफ्जा विच बयान करना बड़ा मुश्किल है इस एक्सपीरियंस नो जिवें कि इत्थे इक आपां गुरबाणी दी पंक्ति विच देख पा रहे हैं हर गुण कहते कहण ना जाई जैसे गूंगे की मठियाई। वह कहना भी गूंगे नूं मठियाई खवा के स्वाद पुछ लोगे तो बेचारा किवें दसेगा। तो यह गुरबाणी का इस तरह का स्वाद है बहुत मुश्किल है असी नहीं वख्यान कर सकते। सो नानक कह रहे हैं actions of Parmeshwar are beyond the description for us. The vastness of these actions is beyond the capability of our brain to understand and describe. They can only be experienced. So, kita karna sarb rajai. Jovi kita, jovi karenga, sab kuch odi raza vich hoega. ਉਹਦੇ ਹੁਕਮ ਵਿੱਚ ਹੋਏਗਾ ਕਿਉਂਕਿ ਹੁਣੇ ਆਪਾਂ ਗੱਲ ਕੀਤੀ ਹੈ ਕਿ ਉਹ ਸੰਪੂਰਨ ਹੈ ਆਪਣੇ ਭਾਣੇ ਵਿੱਚ ਸਾਰਾ ਕੁਛ ਕਰ ਰਿਹਾ ਹੈ ਅਤੇ ਸਾਨੂੰ ਉਹਦੀ ਰਜ਼ਾ ਵਿੱਚ ਚੱਲਣਾ ਪਏਗਾ ਅਤੇ ਉਹਦੀ ਰਜ਼ਾ ਵਿੱਚ ਚੱਲ ਕੇ ਹੀ ਸਾਡੀ ਭਲਾਈ ਹੈ। ਸੋ ਸਾਨੂੰ ਗੁਰਬਾਣੀ ਦੀ ਇੱਕ ਪੰਕਤੀ ਹੈਗੀ ਹੈ ਕਹਿੰਦੇ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਸਾਨੂੰ ਇਹ ਆਪਣੇ ਆਪ ਨੂੰ ਸਮਝਾਉਣਾ ਪਏਗਾ ਕਿ ਸਾਰਾ ਕੁਛ ਉਹਦੀ ਰਜ਼ਾ ਵਿੱਚ ਹੋ ਰਿਹਾ ਪਰ ਮੈਂ ਕੀ ਕਰਨਾ ਮੈਂ ਉਹਦੀ ਰਜ਼ਾ ਵਿੱਚ ਚੱਲਣਾ ਸ਼ੁਰੂ ਕਰਨਾ ਮੈਂ ਵੀ ਉਹਦੀ ਗਾਈਡੈਂਸ ਦੇ ਵਿੱਚ ਆਉਣਾ। ਸੋ ਪਰਮੇਸ਼ਰ ਡਜ਼ ਆਲ ਫੋਰ ਬੈਟਰਮੈਂਟ ਆਫ ਆਲ। ਪਰਮੇਸ਼ਰ ਡਜ਼ਨਟ ਨੀਡ ਐਨੀ ਵਨਸ ਅਸਿਸਟੈਂਸ ਟੂ ਪਰਫੋਰਮ ਐਨੀ ਟਾਸਕ। ਉਹ ਪਰਮੇਸ਼ਰ ਏਕ ਪਿਤਾ ਏਕ ਸਕੇ ਹੰਬਾਰਿਕ ਤੂੰ ਮੇਰਾ ਗੁਰਹਾਈ ਮੈਨੂੰ ਸਰਬ ਸਾਂਝੀ ਵਾਲਤਾ ਦਾ ਸੁਨੇਹਾ ਦੇ ਰਿਹਾ ਹੈ ਏਕ ਪਿਤਾ ਦੀ ਗੱਲ ਕਰ ਰਿਹਾ ਹੈ। ਅਸੀਂ ਵੀ ਸਾਰੇ ਇਹੀ ਅਰਦਾਸ ਕਰੀਏ ਕਿ ਸਾਨੂੰ ਪਰਮੇਸ਼ਵਰ ਉਸ ਮਤ ਬਖਸ਼ਿਸ਼ ਕਰੇ ਸਾਨੂੰ ਸਮਰੱਥਾ ਮਿਲੇ ਕਿ ਅਸੀਂ ਵੀ ਉਹਦੇ ਹੁਕਮ ਵਿੱਚ ਚੱਲ ਕੇ ਆਪਣੇ ਜੀਵਨ ਦਾ ਮਨੋਰਥ ਪੂਰਾ ਕਰ ਸਕੀਏ। ਸੋ ਇੱਥੇ ਅਸੀਂ ਇਹ ਵਾਲੇ ਸ਼ਲੋਕ ਦੀ ਜਿਹੜੀ ਹੈ ਵਿਚਾਰ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।